Audio Jack. Guru Guru Garib Nawaz आए प्रभु शरणागति कृपा निध दयाल एक अखर हर मन बस्त एक अखर हर मन बस्त नानक हो निहाल सतगुरु आयो शरण दुहारी मिले सुख नाम हर शोभा चिंता लय हमारी अवर न सूजै दूजी ठहर हार परयो तो दुवारी धर्म हित साकाज निकिया शीश दिया पर सिर नदिया शीश दिया पर सिर नदिया निज का भीत निज का भीत साजन है समीया जीता मीत साजन है समीया जीता मीत Oh,
ਸਤਿਕਾਰਯੋਗ ਸਤਿਗੁਰ ਜੀਆਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੇ ਗੁਰੂ ਸਵਾਰੇ ਸਤਿਗੁਰ ਜੀ ਦਾ ਖਾਸ ਰੂਪ ਗੁਰੂ ਸਾਧ ਸੰਗਤ ਜੀ ਔਰ ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ਿਸ਼ ਦੁਹਾਓ। ਸਰਬੱਤ ਮਾਈ ਭਾਈ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰੇ ਭਗਤ ਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕਿਨੀ ਬਿਰਥਾ ਜਨਮ ਗਵਾਇਆ। ਮਹਾਰਾਜ ਸੁਚੇਤ ਕਰ ਰਹੇ ਨੇ ਕਿ ਹੇ ਭਾਈ, ਇਹ ਮਨੁੱਖ ਭਗਤੀ ਤੋਂ ਹੀਣਿਆ, ਭਗਤੀ ਕਰਨ ਵਾਸਤੇ ਇਸ ਸੰਸਾਰ ਤੇ ਆਇਆ ਹੈ। ਭਾਈ ਰੇ ਭਗਤ ਹੀਨ, ਹੀਣ ਦਾ ਭਾਵ ਹੈ ਤੂੰ ਕਰ ਨਹੀਂ ਰਿਹਾ। ਭਾਈ ਰੇ ਭਗਤ ਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕਿੰਨੀ ਬਿਰਥਾ ਜਨਮ ਗਵਾਇਆ। ਇਸ ਸੰਸਾਰ ਉੱਤੇ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਤੂੰ ਆਇਆ ਸਾਂ, ਵਾਹਿਗੁਰੂ ਨੂੰ ਯਾਦ ਕਰਨ ਵਾਸਤੇ ਆਇਆ ਸੀ, ਪਰ ਉਹਨੂੰ ਤੂੰ ਵਿਸਾਰ ਕੇ ਪੂਰੇ ਗੁਰਾਂ ਦੀ ਸੇਵਾ ਨਹੀਂ ਤੂੰ ਕਰ ਰਿਹਾ, ਉਹਨਾਂ ਦੇ ਵਚਨ ਨਹੀਂ ਮੰਨ ਰਿਹਾ, ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਆਪਣਾ ਗਵਾ ਰਿਹਾ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹਿੰਦੇ ਨੇ ਜੇ ਤੂੰ ਪਰਮਾਤਮਾ ਦੇ ਗੁਣ ਹੀ ਨਾ ਗਾ ਰਿਹਾ ਤੇ ਤੂੰ ਆਪਣਾ ਬਿਰਥਾ ਜਨਮ ਗਵਾ ਰਿਹਾ, ਜਨਮ ਤੇਰਾ ਵਿਅਰਥ ਜਾ ਰਿਹਾ ਹੈ। ਮਨੁੱਖਾ ਸਰੀਰ ਤੇਰਾ, ਇਹ ਦੇਹ ਜਿਹੜੀ ਹੈ, ਇਹ ਜੀਵਨ ਤੈਨੂੰ ਜਿਹੜਾ ਮਿਲਿਆ ਹੈ, ਇਹ ਤੇਰਾ ਵਿਅਰਥ ਜਾ ਰਿਹਾ ਹੈ। ਆਏ ਮਿਲ ਗੁਰਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਜਦੋਂ ਐਦਾਂ ਸਤਸੰਗ ਸਭਾ ਹੁੰਦੀ ਹੈ ਨਾ, ਤੇ ਗੁਰੂ ਦੇ ਪਿਆਰੇ ਮਿਲ ਕੇ ਬੈਠਦੇ ਨੇ, ਫਿਰ ਉਹ ਕੀ ਕਰਦੇ ਨੇ, ਕੋਈ ਦੁਨਿਆਵੀ ਗੱਲ ਨਹੀਂ ਕਰਦੇ, ਹਰ ਕੀਆਂ ਕਥਾ ਕਹਾਣੀਆਂ, ਉਹ ਪਰਮਾਤਮਾ ਦੀਆਂ ਕਥਾ ਕਹਾਣੀਆਂ ਉਹਦੀ ਸਿਫਤ ਸਲਾਹ ਵਿੱਚ ਜੁੜ ਜਾਂਦੇ ਨੇ। ਉਹ ਰੱਬ ਘਰ ਦੀਆਂ ਬਾਤਾਂ ਸੁਣਾਉਂਦੇ ਨੇ, ਉਹ ਰੱਬ ਦੀ ਉਸਤਤ ਕਰਦੇ ਨੇ, ਤੇ ਜਿਹੜਾ ਰੱਬ ਦੀ ਉਸਤਤ ਕਰਦਾ ਏ ਉਹਦਾ ਜਨਮ ਹੈ ਜਿਹੜਾ, ਉਹਦਾ ਸਵਾਰਿਆ ਜਾਂਦਾ ਹੈ, ਉਹਦੀ ਜੀਵਨ ਸ਼ੈਲੀ ਹੈ ਜਿਹੜੀ ਉਹ ਬਦਲ ਜਾਂਦੀ ਹੈ, ਉਹਦਾ ਇਸ ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ। ਭਾਈ ਪ੍ਰਾਪਤ ਮਾਨੁਖ ਦੇ ਹੁਰੀ ਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀ। ਮਹਾਰਾਜ ਕਹਿੰਦੇ ਨੇ ਇਹ ਜਿਹੜਾ ਤੈਨੂੰ ਮਨੁੱਖਾ ਸਰੀਰ ਮਿਲਿਆ ਹੈ ਨਾ, ਧੀਆਂ ਪੁੱਤ ਜਿਹੜੇ ਨੇ ਉਹ ਪਸ਼ੂ ਪੰਛੀ ਵੀ ਪਾਲਦੇ ਨੇ, ਆਪਣੇ ਧੀਆਂ ਪੁੱਤਰਾਂ ਨੂੰ ਉਹ ਵੀ ਪ੍ਰਸ਼ਾਦਾ ਪਾਣੀ, ਆਪਾਂ ਜਿੱਦਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ, ਉਹ ਵੀ ਕੋਈ ਨਾ ਕੋਈ ਭੋਜਨ ਆਪਣੇ ਬੱਚਿਆਂ ਨੂੰ ਖਵਾਲਦੇ ਨੇ। ਜਿੱਦਾਂ ਉਹਨੂੰ ਕਾਵਾਂ ਦੀ, ਕਾਵਾਂ ਵਾਲੇ ਪਾਸੇ ਵਿੱਚ ਡਾਰ ਹੁੰਦੀ ਹੈ, ਜਦੋਂ ਆਪਾਂ ਕਿਤੇ ਵੇਹਨੇ ਕਾਂ ਹੀ ਕਾਂ, ਕਿਤੇ ਜਿੱਥੇ ਚਿੜੀਆਂ ਵੇਹਨੇ ਉੱਥੇ ਚਿੜੀਆਂ ਹੀ ਚਿੜੀਆਂ ਹੈ, ਜਿੱਥੇ ਕਬੂਤਰ ਵੇਹਨੇ ਉੱਥੇ ਕਬੂਤਰ ਹੀ ਕਬੂਤਰ ਹੈ, ਇਕੱਠੇ ਤੇ ਉਹ ਵੀ ਹੁੰਦੇ ਨੇ, ਉਹ ਵੀ ਬਹਿ ਕੇ ਆਪਣੀ ਕੋਈ ਸਲਾਹ ਕਰਦੇ ਹੋਣਗੇ, ਕੋਈ ਨਾ ਕੋਈ ਗੱਲਾਂ ਬਾਤਾਂ ਆਪਣੀ ਭਾਸ਼ਾ ਵਿੱਚ ਕਰਦੇ ਹੋਣਗੇ। ਪਰ ਸਿੱਖਾ, ਜੇ ਤੂੰ ਇਕੱਠਾ ਹੋਇਆ ਹੈ, ਤੂੰ ਇਕੱਠੇ ਹੋ ਕੇ ਬੈਠਾ ਹੈ ਕਿਤੇ, ਜੇ ਤੇਰਾ ਇਕੱਠ ਹੋਇਆ ਹੈ, ਜੇ ਤੇਰਾ ਇਕੱਠ ਏਦਾਂ ਦਾ ਨਾ ਹੋਵੇ ਕਿ ਤੂੰ ਇੱਥੇ ਗੁਰੂ ਘਰ ਆਇਆ ਹੈ ਤੇ ਤੁਰ ਫਿਰ ਕੇ ਚਲੇ ਜਾਏ, ਫਿਰ ਤੇਰਾ ਇੱਥੇ ਆਇਆ ਜੇ ਨਾ ਆਇਆ ਇੱਕ ਬਰਾਬਰ, ਫਿਰ ਤੇ ਤੂੰ ਭਾਵੇਂ ਘਰ ਵਿੱਚ ਹੀ ਰਹਿਣਾ, ਪਰ ਜੇ ਤੂੰ ਇੱਥੇ ਆਇਆ ਹੈ ਤੇ ਫਿਰ ਕੁਝ ਨਾ ਕੁਝ ਲਾਹ ਲੈ ਕੇ ਜਾ। ਪਹਿਲੀ ਗੱਲ ਤੇ ਇਹ ਹੈ ਗੁਰਮੁਖੋ, ਅੱਜ ਵੇਖੋ ਕਿੱਡਾ ਵੱਡਾ ਉਪਰਾਲਾ ਕਰਕੇ, ਕਿੱਡਾ ਵੱਡਾ ਪੰਡਾਲ ਆਇਆ, ਕਿੰਨੇ ਉਪਰਾਲੇ ਕੀਤੇ ਨੇ, ਕਾਹਦੇ ਵਾਸਤੇ, ਇੱਕ ਤੁਹਾਡੇ ਵਾਸਤੇ ਕੀਤੇ ਨੇ, ਸਾਡੇ ਨੌਜਵਾਨ ਵੀਰਾਂ ਵਾਸਤੇ ਕੀਤੇ ਨੇ, ਇੱਕੋ ਇੱਕ ਮਨੋਰਥ ਹੈ ਇਹਦਾ ਜੀ,
ਕਿ ਸਾਡੇ ਇਤਿਹਾਸ ਦਾ, ਸਾਡੇ ਯੋਧਿਆਂ ਦੀ ਕੁਰਬਾਨੀ ਦਾ, ਸਾਡੇ ਸ਼ਹੀਦਾਂ ਦਾ ਪਤਾ ਲੱਗ ਜਾਵੇ। ਤੂੰ ਇਹਨਾਂ ਦਾ ਇਤਿਹਾਸ ਸੁਣ ਕੇ ਇਹਨਾਂ ਦਾ ਫੈਨ ਹੋ ਜਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿੱਦਾਂ ਤੂੰ ਉਲੱਚਰਵਾਦ ਗੀਤ ਸੁਣਦਾ ਹੈ ਨਾ, ਤੂੰ ਕਹਿੰਦਾ ਮੈਂ ਫਲਾਨੇ ਦਾ ਫੈਨ ਹੈ, ਮੈਂ ਉਹਦਾ ਫੈਨ ਹੈ। ਸਿੱਖਾ, ਤੂੰ ਗੁਰੂ ਘਰ ਦਾ ਇਤਿਹਾਸ ਸੁਣ, ਤੂੰ ਫੈਨ ਬਣ ਬਾਬਾ ਅਜੀਤ ਸਿੰਘ ਦਾ, ਤੂੰ ਫੈਨ ਬਣ ਬਾਬਾ ਦੀਪ ਸਿੰਘ ਦਾ। ਤੁਹਾਡੇ ਤੇ ਨਗਰ ਦੇ ਸ਼ਹੀਦ ਹੀ ਬੜੇ ਹੋਏ ਨੇ, ਤੂੰ ਉਹਨਾਂ ਦਾ ਫੈਨ ਬਣ। ਤੂੰ ਉਹਨਾਂ ਦੀ ਚਾਲ ਤੇ ਚੱਲ, ਤੂੰ ਉਹਨਾਂ ਦੀ ਰੀਸ ਕਰ ਜਿਹੜੇ ਤੇਰੇ ਨਗਰ ਦੇ ਕਰਕੇ ਗਏ ਨੇ, ਜੋ ਕੁਰਬਾਨੀਆਂ ਤੁਹਾਡੇ ਨਗਰ ਦੇ ਯੋਧਿਆਂ ਨੇ ਕੀਤੀਆਂ ਹੈ। ਪਰ ਉਹਨਾਂ ਦੀ ਚਾਲ ਤੇ ਤਾਂ ਹੀ ਚੱਲਾਂਗੇ ਨਾ ਜੇ ਉਹਨਾਂ ਦਾ ਕੁਝ ਕੋਈ ਇਤਿਹਾਸ ਸੁਣਾਂਗੇ। ਫਰਮਾਰ, ਕਿਉਂਕਿ ਵਿਦਵਾਨ ਕਹਿੰਦਾ ਜਿਸਕੇ ਦਿਨ ਮਨਾਤੇ ਹੋ ਉਸਕੀ ਬਾਤ ਵੀ ਮੰਨੋ। ਜਿਨ੍ਹਾਂ ਸ਼ਹੀਦਾਂ ਦੇ ਅੱਜ ਆਪਾਂ ਦਿਨ ਮਨਾ ਰਹੇ ਹਾਂ, ਉਹ ਕਿਤੇ ਐਵੇਂ ਥੋੜ੍ਹਾ ਸ਼ਹੀਦ ਹੋ ਗਏ ਨੇ? ਇੱਦਾਂ ਬਹਿ ਕੇ ਉਹ ਕਿਤੇ ਸਤਸੰਗ ਘੜੀ ਸੁਣਦੇ ਹੋਣਗੇ, ਗੁਰਬਾਣੀ ਨਿਤਨੇਮ ਕਰਦੇ ਹੋਣਗੇ, ਸੇਵਾ ਸਿਮਰਨ ਕਰਦੇ ਹੋਣਗੇ, ਫਿਰ ਕਿਤੇ ਜਾ ਕੇ ਉਹ ਜਜ਼ਬਾ ਜਾਗਦਾ ਹੈ, ਫਿਰ ਜਾ ਕੇ ਉਹ ਪ੍ਰੀਤ ਕਿਤੇ ਰੱਬ ਦੇ ਨਾਲ ਪੈਂਦੀ ਹੈ। ਜਾ ਕਾ ਮੀਤ ਸਾਜਨ ਹੈ ਸਮੀਆਂ, ਜਿਹਨਾਂ ਨੇ ਮਿੱਤਰ ਪਿਆਰਾ ਵਾਹਿਗੁਰੂ ਨੂੰ ਬਣਾ ਲਿਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ, ਉਹਨਾਂ ਨੂੰ ਫਿਰ ਕਾਹਦੀ ਕਮੀ ਰਹਿ ਜਾਂਦੀ ਹੈ। ਜਾ ਕੀ ਪ੍ਰੀਤ ਗੋਬਿੰਦ ਸਿੰਘ ਲਾਗੀ, ਦੁੱਖ ਦਰਦ ਭ੍ਰਮ ਤਾਂ ਕਾ ਭਾਗੀ, ਉਹਨਾਂ ਦੇ ਦੁੱਖ ਦਰਦ ਭਰਮ ਜਿਹੜੇ ਅੰਦਰ ਦੇ ਭਰਮ ਪਏ ਹੋਏ ਨੇ ਸਾਰੇ ਦੂਰ ਹੋ ਜਾਂਦੇ ਨੇ, ਜੇ ਪਰਮਾਤਮਾ ਦਾ ਆਪਾਂ ਸਿਮਰਨ ਕਰਾਂਗੇ, ਸਹਿਜ ਪਾਠ ਕਰਾਂਗੇ, ਗੁਰਬਾਣੀ ਪੜ੍ਹਾਂਗੇ, ਸੇਵਾ ਸਿਮਰਨ ਵਿੱਚ ਜੁੜਾਂਗੇ, ਗੁਰ ਇਤਿਹਾਸ ਆਪਾਂ ਬਹਿ ਕੇ ਵਿਚਾਰਾਂਗੇ। ਤੁਮਾਰੇ ਕਹਿੰਦੇ ਨੇ ਜੇ ਤੂੰ ਰੱਬ ਦੀ ਭਗਤੀ ਨਹੀਂ ਨਾ ਕਰਨੀ, ਫਿਰ ਇਹ ਮਨੁੱਖਾ ਸਰੀਰ ਤੇਰਾ ਕਾਹਦੇ ਕੰਮ ਵਾਸਤੇ, ਫਿਰ ਤੂੰ ਬਿਰਥਾ ਜਨਮ ਗਵਾ ਰਿਹਾ, ਫਿਰ ਜਨਮ ਤੇਰਾ ਬਿਰਥਾ ਜਾ ਰਿਹਾ। ਜੀ ਬਿਰਥਾ ਜਨਮ ਗਵਾਇਆ ਇਸ ਮਾਨੇ ਅੰਦਲੇ ਨੇ, ਗੁਣ ਗੋਬਿੰਦ ਨਾ ਗਾਇਆ ਇਸ ਮਾਨੇ ਅੰਦਲੇ ਨੇ। ਬਿਰਥਾ ਜਨਮ ਗਵਾਇਆ ਇਸ ਮਾਨੇ ਅੰਦਲੇ ਨੇ, ਗੁਣ ਗੋਬਿੰਦ ਨਾ ਗਾਇਆ ਇਸ ਮਾਨੇ ਅੰਦਲੇ ਨੇ। ਵਿੱਚ ਵਿਸ਼ਿਆਂ ਦੇ ਉਮਰ ਗਵਾਈ, ਕੀਤੀ ਨਾ ਕੋਈ ਨੇਕ ਕਮਾਈ, ਵਿੱਚ ਵਿਸ਼ਿਆਂ ਦੇ ਉਮਰ ਗਵਾਈ, ਕੀਤੀ ਨਾ ਕੋਈ ਨੇਕ ਕਮਾਈ, ਵਿੱਚ ਵਿਸ਼ਿਆਂ ਦੇ ਉਮਰ ਗਵਾਈ। ਸਤ ਸੰਗ ਮਨੋ ਪਲਾਇਆ ਗੁਣ ਗੋਬਿੰਦ ਨਾ ਗਾਇਆ ਇਸ ਮਨ ਅੰਦਲੇ ਨੇ, ਬਿਰਥਾ ਜਨਮ ਗਵਾਇਆ ਇਸ ਮਨ ਅੰਦਲੇ ਨੇ। ਕਹਿੰਦੇ ਨੇ ਬਿਰਥਾ ਜਨਮ ਗਵਾ ਰਿਹਾ, ਵਾਹਿਗੁਰੂ
ਕੀਤੀ ਨਾ ਕੋਈ ਨੇਕ ਕਮਾਈ। ਕਮਾਈ ਤੇ ਤੂੰ ਬਹੁਤ ਕਰ ਰਿਹਾ ਪਰ ਨੇਕੀ ਦੀ ਨਹੀਂ ਕਰ ਰਿਹਾ। ਵਿੱਚ ਵਿਸ਼ਿਆਂ ਦੇ ਉਮਰ ਗਵਾਈ, ਭੱਜ ਨੱਠ ਕੇ ਵਿਸ਼ੇ ਵਿਕਾਰ ਕਰ ਰਿਹਾ ਏ, ਉਧਰ ਸਾਰੀ ਉਮਰ ਲਾਈ ਜਾ ਰਿਹਾ ਏ। ਤੇ ਸਤਸੰਗ ਨੂੰ ਮਨੋ ਭੁਲਾਈ ਕੇ ਬਹਿ ਗਏ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਸੰਗ ਮਨੋ ਭੁਲਾਇਆ ਇਸ ਮਨ ਅੰਧਲੇ ਨੇ, ਇਹ ਮਨ ਤਰ੍ਹਾਂ ਅੰਨਾ ਹੋ ਗਿਆ ਹੁਣ ਵਿਸ਼ੇ ਵਿਕਾਰਾਂ ਦੇ ਵਿੱਚ। ਜਿਉਂ ਕੁੱਕਰ ਹਰ ਘਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤਨਾ ਜਾਣੇ ਭੱਖ ਅਭੱਖ ਸਭ ਖਾਏ। ਕਹਿੰਦੇ ਨੇ ਜਦੋਂ ਕੁੱਤਾ ਹਲਕਾਇਆ ਹੋ ਜਾਂਦਾ ਹੈ ਨਾ, ਤੇ ਹਲਕਾਏ ਕੁੱਤੇ ਦੀਆਂ ਪੰਜ ਨਿਸ਼ਾਨੀਆਂ ਨੇ। ਇੱਕ ਤੇ ਉਹਦੀ ਪੂਛ ਸਿੱਧੀ ਰਹਿੰਦੀ ਹੈ ਪੂਛ, ਤੇ ਇਹਦਾ ਲੋਭੀ ਦੇ ਵੀ ਹੱਥ ਜਿਹੜੇ ਇੱਦਾਂ ਮੰਗਣ ਵਾਸਤੇ ਸਿੱਧੇ ਰਹਿੰਦੇ ਨੇ। ਇੱਕ ਤੇ ਉਹਦੇ ਮੂੰਹ ਚੋਂ ਝਿੱਗ ਡਿੱਗਦੀ ਹੈ, ਤੇ ਲੋਭੀ ਬੰਦੇ ਦੇ ਮੂੰਹ ਚੋਂ ਵੀ ਨਿੰਦਿਆ ਰੂਪੀ ਝਿੱਗ ਡਿੱਗਦੀ ਹੈ। ਇੱਕ ਤੇ ਕਹਿੰਦੇ ਨੇ ਉਹ ਆਪਣਿਆਂ ਨੂੰ ਵੱਢਣ ਲੱਗ ਪੈਂਦਾ ਹੈ, ਤੇ ਲੋਭੀ ਕਾਮੀ ਬੰਦਾ ਵੀ ਆਪਣਿਆਂ ਤੇ ਤਸ਼ੱਦਦ ਕਰਨ ਲੱਗ ਪੈਂਦਾ ਹੈ, ਆਪਣਿਆਂ ਨੂੰ ਮਾਰਨ ਲੱਗ ਪੈਂਦਾ ਹੈ, ਆਪਣਿਆਂ ਨੂੰ ਲੁੱਟਣ ਲੱਗ ਪੈਂਦਾ ਹੈ, ਆਪਣਿਆਂ ਤੇ ਕਹਿਰ ਕਮਾਉਣ ਲੱਗ ਪੈਂਦਾ ਹੈ। ਤੇ ਕਹਿੰਦੇ ਨੇ ਹਲਕਾਇਆ ਕੁੱਤਾ ਪਾਣੀ ਤੋਂ ਡਰਦਾ ਹੈ, ਤੇ ਲੋਭੀ ਬੰਦਾ ਹੈ ਨਾ ਜਿਹੜਾ ਵਿਸ਼ੇ ਵਿਕਾਰਾਂ ਵਿੱਚ ਪਿਆ ਹੋਇਆ ਹੈ। ਕਹਿੰਦੇ ਜਿੱਦਾਂ ਕੁੱਤਾ ਪਾਣੀ ਤੋਂ ਡਰਦਾ, ਇਹ ਬਾਣੀ ਤੋਂ ਡਰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਲਕਾਇਆ ਕੁੱਤਾ ਕਿਤੇ ਇੱਕ ਥਾਂ ਟੇਕੇ ਨਹੀਂ ਬਹਿੰਦਾ। ਕਹਿੰਦੇ ਲੋਭੀ ਬੰਦੇ ਦੀ ਵੀ ਜ਼ਿੰਦਗੀ 'ਚ ਚਾਹੇ ਨਹੀਂ ਹੈਗਾ, ਵਾਹਿਗੁਰੂ, ਉਹ ਵੀ ਦੌੜਿਆ ਹੀ ਫਿਰਦਾ ਰਹਿੰਦਾ ਹੈ, ਉਹ ਵੀ ਭੱਜਾ ਹੀ ਫਿਰਦਾ ਰਹਿੰਦਾ ਕਿ ਇੱਧਰੋਂ ਵੀ ਲੁੱਟ ਕੇ ਲੈ ਆਵਾਂ, ਉੱਧਰ ਵੀ ਲੁੱਟ ਕੇ ਲੈ ਆਵਾਂ। ਇਸ ਇਹੋ ਹੀ ਹਾਲ ਔਰੰਗਜ਼ੇਬ ਦਾ ਸੀ। ਗੁਰਮੁਖ ਔਰੰਗਜ਼ੇਬ ਨੇ ਵੀ ਆਪਣੇ ਘਰਦਿਆਂ ਨੂੰ, ਭਰਾ ਨੂੰ, ਸਾਰਿਆਂ ਨੂੰ, ਆਪਣੇ ਪਿਓ ਨੂੰ ਮਾਰ ਦਿੱਤਾ ਹੈ, ਕੁਰਸੀ ਦੇ ਲਾਲਚ ਵਿੱਚ ਆਣ ਕੇ, ਰਾਜ ਦੇ ਲਾਲਚ ਵਿੱਚ ਆਣ ਕੇ। ਬੜੇ ਵੱਡੇ ਵੱਡੇ ਫਕੀਰ ਸਰਮੱਧ ਫਕੀਰ ਵਰਗੇ, ਮਨਸੂਰ ਵਰਗਿਆਂ ਨੂੰ ਸੂਲੀ ਤੇ ਚੜਾ ਦਿੱਤਾ ਹੈ, ਸਰਮੱਧ ਵਰਗਿਆਂ ਨੂੰ ਸ਼ਹੀਦ ਕਰ ਦਿੱਤਾ ਹੈ, ਸੂਫੀ ਸੰਤ ਫਕੀਰ ਸੀ ਜਿਹੜੇ। ਹੁਣ ਸੋਚਦਾ ਕਿ ਇਹ ਸੰਸਾਰ ਤੇ ਮੈਂ ਇੱਕ ਧਰਮ ਰਹਿਣ ਦੇਣਾ ਹੈ, ਕਿਹੜਾ? ਇਸਲਾਮ ਧਰਮ। ਤੇ ਕਸ਼ਮੀਰ ਵਿੱਚ ਇਹਨੇ ਡਿਊਟੀ ਲਾਈ ਹੈ ਆਪਣੇ ਸੂਬੇਦਾਰ ਦੀ। ਕਹਿੰਦਾ ਕਿ ਇਹਨਾਂ ਦੇ ਮੈਂ ਗਲਾਂ ਵਿੱਚ ਜਨੇਊ ਨਹੀਂ ਵੇਖਣਾ ਚਾਹੁੰਦਾ, ਜਨੇਊ ਨਾ ਮੈਨੂੰ ਕਿਤੇ ਦਿਖੇ, ਇਹਨਾਂ ਦੇ ਮੱਥੇ ਤੇ ਤਿਲਕ ਨਾ ਕਿਤੇ ਮੈਨੂੰ ਦਿਸੇ, ਇਹਨਾਂ ਦੇ ਜਨੇਊ ਲਵਾ ਦੇ, ਇਹਨਾਂ ਦੇ ਮੱਥੇ ਤੋਂ ਤਿਲਕ ਹਟਾ ਦੇ, ਜਿਹੜਾ ਨਹੀਂ ਮੰਨਦਾ ਉਹਨੂੰ ਮਾਰ ਦੇ, ਉਹਨੂੰ ਸ਼ਹੀਦ ਕਰ ਦੇ। ਕਈ ਡਰ ਦੇ ਵਿਚਾਰੇ ਲਾ ਰਹੇ ਨੇ, ਕਈ ਲੁੱਕ ਛਿਪ ਕੇ ਆਪਣੀ ਜ਼ਿੰਦਗੀ ਜਿਹੜੀ ਜੀ ਰਹੇ ਨੇ। ਦਿਨੋਂ ਦਿਨ ਸ਼ਦਤ ਵੱਧਦਾ ਜਾ ਰਿਹਾ ਹੈ। ਪੰਡਿਤ ਕਿਰਪਾ ਰਾਮ ਦੀ ਅਗਵਾਈ ਵਿੱਚ ਫਿਰ ਇਹਨਾਂ ਨੇ ਮੀਟਿੰਗ ਕੀਤੀ। ਮੀਟਿੰਗ ਵਿੱਚ ਸੋਚਿਆ ਹੈ ਤੇ ਮੀਟਿੰਗ ਦੇ ਵਿੱਚ ਫੈਸਲਾ ਇਹ ਕੀਤਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਨੌਵੀਂ ਜੋਤ ਸਾਨੂੰ ਬਚਾ ਸਕਦੀ ਹੈ। ਸਾਰੇ ਮੰਦਰਾਂ ਦੀਆਂ ਟੱਲੀਆਂ ਖੜਕਾ ਕੇ ਆ ਗਏ, 33 ਕਰੋੜ ਦੇਵੀ ਦੇਵਤਿਆਂ ਨੂੰ ਧਿਆਇਆ ਸੀ ਇਹਨਾਂ ਨੇ, ਪਰ ਉਸ ਸਮੇਂ ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ। ਬੰਦਾ ਆਪਣੇ ਯਤਨ ਬਥੇਰੇ ਕਰਦਾ ਹੈ ਕਿ ਮੈਂ ਇੱਦਾਂ ਕਰ ਲਾ, ਕੰਮ ਮੇਰਾ ਇੱਦਾਂ ਚੱਲਣਾ ਚਾਹੀਦਾ ਸੀ, ਆ ਮੇਰੀ ਕੋਠੀਆਂ ਕਾਰਾਂ ਇੱਦਾਂ ਹੋਣੀਆਂ ਚਾਹੀਦੀਆਂ ਸੀ, ਪਰ ਹੁੰਦਾ ਉਹ ਜੋ ਰੱਬ ਕਰਦਾ ਹੈ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋਤ ਇਸ ਭਾਵੇ ਨਾਨਕਾ ਸਾਈ ਗੱਲ ਚੰਗੀ। ਬੰਦਾ ਬੜੇ ਯਤਨ ਕਰਦਾ ਹੈ ਪਰ ਉਹ ਡੋਰੀ ਪਰਮਾਤਮਾ ਦੇ ਹੱਥ ਵਿੱਚ ਹੈ। ਬੰਦਾ ਯਤਨ ਬਥੇਰੇ ਕਰਦਾ, ਹੱਥ ਡੋਰੀ ਮਾਲਕ ਦੇ, ਬੰਦਾ ਯਤਨ ਬਥੇਰੇ ਕਰਦਾ, ਹੱਥ ਡੋਰੀ ਮਾਲਕ ਦੇ, ਬੰਦਾ ਯਤਨ ਬਥੇਰੇ ਕਰਦਾ,
ਜਤਨ ਸਾਰੇ ਕਰ ਲੈਂਦੇ ਨੇ ਪਰ ਹੁੰਦਾ ਉਹ ਜੋ ਪਰਮਾਤਮਾ ਚਾਹੁੰਦਾ। ਇਹਨਾਂ ਨੇ ਵੀ ਬੜਾ ਆਪਣਾ ਜ਼ੋਰ ਲਾਇਆ, ਬੜਾ ਕੁਝ ਕੀਤਾ ਪਰ ਨਹੀਂ ਚੱਲੀ। ਫਿਰ ਕਹਿੰਦੇ ਨੇ ਨਹੀਂ ਚਲੋ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲੋਂ ਜਾ ਕੇ ਫਰਿਆਦ ਕਰੋ, ਉਹ ਆਪਣੇ ਡੁੱਬਦੇ ਧਰਮ ਨੂੰ ਬਚਾ ਸਕਦੇ ਨੇ। ਪੰਡਿਤ ਕਿਰਪਾ ਰਾਮ ਦੀ ਅਗਵਾਈ ਵਿੱਚ ਕਸ਼ਮੀਰ ਦੇ ਪੰਡਿਤ ਆਏ ਨੇ। 16 ਕਹਿੰਦੇ ਨੇ ਮੁਖੀ ਪੰਡਿਤ ਸੀ ਤੇ 500 ਜਿਹੜੇ ਉਹਨਾਂ ਤੋਂ ਛੋਟੇ ਹੁੰਦੇ ਨੇ, 16 ਹੈੱਡ ਸੀ ਜਿਹਨਾਂ ਦਾ ਦਰਜਾ ਉੱਚਾ ਹੁੰਦਾ ਹੈ, ਤੇ 500 ਜਿਹੜੇ ਸੀ ਇਹਨਾਂ ਨੇ ਇਕੱਠੇ ਕੀਤੇ ਸੀ ਜਿਹੜੇ ਇਹਨਾਂ ਦੇ ਛੋਟੇ ਪੰਡਿਤ ਕਹਿ ਲਓ ਉਹਨਾਂ ਨੂੰ। ਆਏ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਰਬਾਰ ਲੱਗਾ ਹੈ, ਆ ਕੇ ਫਰਿਆਦ ਕਰਦੇ ਸੱਚੇ ਪਾਤਸ਼ਾਹ ਔਰੰਗਜ਼ੇਬ ਬਾਦਸ਼ਾਹ ਸਾਡੇ ਤੇ ਬਹੁਤ ਤਸ਼ੱਦਦ ਕਰ ਰਿਹਾ ਹੈ, ਵਾਹਿਗੁਰੂ ਉਹਨੇ ਸਾਡੇ ਕਸ਼ਮੀਰ ਦੇ ਇਲਾਕੇ ਵਿੱਚ ਸੂਬੇਦਾਰ ਥਾਪਿਆ ਤੇ ਉਹਨੂੰ ਆਖਿਆ ਹੈ ਕਿ ਸਾਰਾ ਕਸ਼ਮੀਰ ਮੈਨੂੰ ਮੁਸਲਮਾਨਾਂ ਦਿਖਣਾ ਚਾਹੀਦਾ ਹੈ, ਇਹਨਾਂ ਦੇ ਮੰਦਰਾਂ ਵਿੱਚ ਟੱਲੀਆਂ ਨਹੀਂ ਮੈਨੂੰ ਖੜਕਣ ਦੀ ਆਵਾਜ਼ ਆਉਣੀ ਚਾਹੀਦੀ, ਇਹਨਾਂ ਦੇ ਮੱਥੇ ਤੇ ਮੈਨੂੰ ਤਿਲਕ ਨਹੀਂ ਦਿਸਣੇ ਚਾਹੀਦੇ, ਇਹਨਾਂ ਦੇ ਜਨੇਊ ਨਹੀਂ ਮੈਨੂੰ ਦੱਸਣੇ ਚਾਹੀਦੇ। ਵਾਹਿਗੁਰੂ ਤੇ ਸੱਚੇ ਪਾਤਸ਼ਾਹ ਦਿਨ ਬਾ ਦਿਨ ਸਾਡਾ ਧਰਮ ਡੁੱਬਦਾ ਜਾ ਰਿਹਾ ਹੈ, ਆਪ ਕਿਰਪਾ ਕਰੋ ਸਾਡੇ ਧਰਮ ਦੀ ਰੱਖਿਆ ਕਰੋ। ਮਹਾਰਾਜ ਸੋਚਣ ਲੱਗ ਪਏ ਨੇ ਕੁਝ, ਇੰਨੇ ਚਿਰ ਨੂੰ ਬਾਲ ਗੋਬਿੰਦ ਰਾਏ ਖੇਡਦੇ ਆਏ, ਆ ਕੇ ਪਿਤਾ ਗੁਰੂ ਨੂੰ ਕਹਿਣ ਲੱਗੇ, ਪਿਤਾ ਜੀ ਕੀ ਗੱਲ ਹੈ, ਤੁਹਾਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਬਾਰ ਵਿੱਚ ਅੱਜ ਤੱਕ ਕੋਈ ਉਦਾਸ ਨਹੀਂ ਦੇਖਿਆ, ਪਰ ਇਹ ਪੰਡਿਤ ਕਿਉਂ ਉਦਾਸ ਖਲੋਤੇ ਨੇ, ਜੋ ਵੀ ਆਇਆ ਹੈ ਖੁਸ਼ ਹੋ ਕੇ ਗਿਆ ਹੈ ਪਰ ਅੱਜ ਇਹ ਕਿਉਂ ਉਦਾਸ ਨੇ। ਮਹਾਰਾਜ ਕਹਿਣ ਲੱਗੇ ਉਦਾਸੀ ਕਿਉਂ ਨਾ ਆਵੇ, ਪੁੱਤਰ ਜੀ ਲਾਲ ਜੀ ਔਰੰਗਜ਼ੇਬ ਇਹਨਾਂ ਤੇ ਬਹੁਤ ਤਸ਼ੱਦਦ ਕਰ ਰਿਹਾ ਹੈ, ਇਹਨਾਂ ਦਾ ਧਰਮ ਜਿਹੜਾ ਡੁੱਬਦਾ ਜਾ ਰਿਹਾ ਹੈ, ਨਿਤ ਹਰ ਰੋਜ਼
ਇਹਨਾਂ ਦੇ ਜਨੇਊ ਲਾ ਰਿਹਾ ਹੈ, ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ ਹੈ। ਬਾਲ ਗੋਬਿੰਦ ਰਾਏ ਜੀ ਕਹਿਣ ਲਈ ਕਿ ਪਿਤਾ ਜੀ ਇਹਨਾਂ ਦਾ ਧਰਮ ਬਚ ਸਕਦਾ ਹੈ? ਹਾਂ ਬਚ ਸਕਦਾ ਹੈ। ਬਾਲ ਗੋਬਿੰਦ ਰਾਏ ਕਹਿਣ ਲੱਗੇ ਫਿਰ ਕਿੱਦਾਂ ਬਚੇਗਾ? ਕਹਿੰਦੇ ਜੀ ਇਹਨਾਂ ਦਾ ਧਰਮ ਏਦਾਂ ਬਚੇਗਾ ਜੇ ਕੋ ਸੰਤ ਮਹਾਂਪੁਰਸ਼ ਮਹਾਨ ਤਪਸਵੀ ਯੋਧਾ ਜੇ ਕੋ ਆਪਣੀ ਕੁਰਬਾਨੀ ਦੇਵੇ। ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ ਆਪ ਜੀ ਤੋਂ ਵੱਡਾ ਯੋਧਾ ਕੌਣ ਹੈ? ਨਾ ਤੇ ਤਿਆਗ ਮੱਲ ਸੀ ਪਰ ਆਪ ਜੀ ਨੇ ਜੰਗ ਦੇ ਮੈਦਾਨ ਵਿੱਚ ਐਸੀ ਤਲਵਾਰ ਵਾਹੀ ਕਿ ਆਪ ਜੀ ਦੇ ਪਿਤਾ ਨੇ ਨਾ ਆਪ ਜੀ ਦਾ ਤੇਗ ਬਹਾਦਰ ਰੱਖ ਦਿੱਤਾ। ਬੋਲੇ ਸੁਣ ਵਾਲੋ ਸਤਿ ਸ੍ਰੀ ਅਕਾਲ। ਨਾ ਤੇ ਤਿਆਗ ਮੱਲ ਸੀ ਪਰ ਜੰਗ ਦੇ ਮੈਦਾਨ ਵਿੱਚ ਐਸੀ ਤੇਗ ਵਾਹੀ ਕਿ ਨਾ ਤੇਗ ਬਹਾਦਰ ਰੱਖ ਦਿੱਤਾ। ਆਪ ਜੀ ਤੋਂ ਵੱਡਾ ਯੋਧਾ ਕੌਣ ਹੈ? 26 ਸਾਲ 9 ਮਹੀਨੇ 13 ਦਿਨ ਦੀ ਭਗਤੀ ਹੈ, ਆਪ ਤੋਂ ਵੱਡਾ ਤਪਸਵੀ ਕੌਣ ਹੈ? ਵਾਹਿਗੁਰੂ ਆਪ ਜੀ ਕਿਰਪਾ ਕਰੋ ਤੇ ਇਹਨਾਂ ਦਾ ਡੁੱਬਦਾ ਧਰਮ ਬਚਾਓ। ਤੇ ਮਹਾਰਾਜ ਕਹਿਣ ਲੱਗੇ ਵਾਹ ਲਾਲ ਜੀ ਵਾਹ, ਇਹੀ ਕੁਝ ਤੁਹਾਡੇ ਮੈਂ ਮੁੱਖ ਤੋਂ ਸੁਣਨਾ ਚਾਹੁੰਦਾ ਸਾਂ ਪਰ ਅੱਜ ਸੁਣ ਲਿਆ। ਹਾਂ ਪਿਤਾ ਜਾਓ ਆਪ ਜਾ ਕੇ ਇਹਨਾਂ ਦਾ ਡੁੱਬਦਾ ਧਰਮ ਬਚਾਓ, ਆਪ ਕੁਰਬਾਨੀ ਦਿਓ। ਤੁਮਾਰਾ ਨੇ ਜਾ ਕੇ ਕਹਿ ਦਿੱਤਾ ਪੰਡਤਾਂ ਨੂੰ, ਕਿਰਪਾ ਰਾਮ ਨੂੰ ਜਾਓ, ਔਰੰਗਜ਼ੇਬ ਨੂੰ ਕਹਿ ਦਿਓ ਜਾ ਕੇ ਜੇ ਤੇ ਸਿੱਖਾਂ ਦੇ 9ਵੇਂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਆਪਣੇ ਧਰਮ ਵਿੱਚ ਕਬੂਲ ਕਰ ਲਿਓ, ਤੁਹਾਨੂੰ ਇੰਨਾ ਕੁਝ ਕਰਨ ਦੀ ਲੋੜ ਨਹੀਂ ਪਏਗੀ, ਰੋਜ਼ ਜਨੇਊ ਲਾਉਣ ਦੀ ਲੋੜ ਨਹੀਂ ਪਏਗੀ, ਇੰਨਾ ਤਸ਼ੱਦਦ ਕਰਨ ਦੀ ਲੋੜ ਨਹੀਂ ਪਏਗੀ, ਇੰਨਾ ਖਰਚ ਕਰਨ ਦੀ ਲੋੜ ਵੀ ਨਹੀਂ ਪਏਗੀ, ਸਾਰੀ ਕਾਇਨਾਤ ਆਪਣੇ ਆਪ ਮੁਸਲਮਾਨ ਹੋ ਜਾਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਜੇ ਤੁਸੀਂ ਆਪਣੇ ਧਰਮ ਵਿੱਚ ਲੈ ਆਓ, ਫਿਰ ਜਦੋਂ ਕਸ਼ਮੀਰ ਦੇ ਸੂਬੇਦਾਰ ਨੇ ਜਾ ਕੇ ਸੁਨੇਹਾ ਦਿੱਤੇ ਨੇ, ਚਿੱਠੀ ਭੇਜੀ ਔਰੰਗਜ਼ੇਬ ਨੂੰ ਜੀ ਆਹ ਹੁਕਮ ਆਇਆ, ਔਰੰਗਜ਼ੇਬ ਖੁਸ਼ ਹੋ ਗਿਆ, ਨੱਚਦਾ ਫਿਰਦਾ ਹੈ ਖੁਸ਼ੀ ਨਾਲ। ਓਏ ਇੱਕ ਬੰਦਾ, ਇੱਕ ਬੰਦੇ ਨੂੰ ਮਨਾ ਲਈਏ ਤੇ ਸਾਰੀ ਕਾਇਨਾਤ ਮੁਸਲਮਾਨ ਹੋ ਜਾਏਗੀ, ਇਹ ਤੇ ਕੰਮ ਹੀ ਬੜਾ ਸੌਖਾ ਹੈ, ਇਹਨਾਂ ਤਸ਼ੱਦਦ ਕਰਨ ਦੀ ਲੋੜ ਕੋਈ ਨਹੀਂ ਪੈਣੀ, ਇੰਨਾ ਖਰਚ ਕਰਨ ਦੀ ਲੋੜ ਕੋਈ ਨਹੀਂ ਪੈਣੀ, ਇੰਨੀਆਂ ਫੌਜਾਂ ਘਲਾਉਣ ਦੀ ਲੋੜ ਕੋਈ ਨਹੀਂ ਪੈਣੀ ਇੱਕ ਬੰਦੇ ਨੂੰ। ਔਰੰਗਜ਼ੇਬ ਨੇ ਮੋੜਵਾਂ ਜਵਾਬ ਭੇਜਿਆ ਹੈ ਉਹਨਾਂ ਨੇ ਕਿ ਉਹ ਤੁਹਾਡਾ ਇਹ ਸਵਾਲ ਜਿਹੜਾ ਸਾਨੂੰ ਮਨਜ਼ੂਰ ਹੈ, ਤੁਹਾਡਾ ਹੁਕਮ ਸਾਨੂੰ ਮਨਜ਼ੂਰ ਹੈ। ਕਹਿਣ ਲੱਗੇ ਠੀਕ ਹੈ। ਇੱਧਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਤੁਰ ਪਏ ਨੇ ਅਨੰਦਪੁਰ ਸਾਹਿਬ ਤੋਂ, ਉੱਧਰ ਗੁਰਮੁਖੋ ਔਰੰਗਜ਼ੇਬ ਨੇ ਢੰਡੂਰਾ ਪਿਟਵਾ ਦਿੱਤਾ ਹੈ ਕਿ ਸਿੱਖਾਂ ਦੇ 9ਵੇਂ ਗੁਰੂ ਨੂੰ ਜੇ ਕੋਈ ਫੜ ਕੇ ਜਿੰਦਾ ਲੈ ਕੇ ਆਵੇ ਉਹਨੂੰ ਇੰਨਾ ਇਨਾਮ ਦਿੱਤਾ ਜਾਏਗਾ, ਆਹ ਕੁਝ ਦਿੱਤਾ ਜਾਏਗਾ। ਲੋਭੀ ਲਾਲਚੀ ਸਾਰੇ ਭੱਜੇ ਫਿਰ ਰਹੇ ਨੇ ਕਿ ਸਾਨੂੰ ਮਿਲ ਜਾਣ, ਸਾਨੂੰ ਮਿਲ ਜਾਣ। ਮਹਾਰਾਜ ਤੁਰੇ ਜਾ ਰਹੇ ਨੇ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਕਈ ਗਰੀਬਾਂ ਨੂੰ ਉਤਾਰ ਰਹੇ ਨੇ। ਇੱਕ ਬੁੱਢਾ ਆਜੜੀ ਬੱਕਰੀਆਂ ਚਾਰਨ ਵਾਲਾ ਯਾਦ ਕਰ ਰਿਹਾ ਸੱਚੇ ਪਾਤਸ਼ਾਹ ਸ਼ਜਤ ਅਲੀ ਖਾਂ, ਜੇ ਕਿਤੇ ਮੈਨੂੰ ਮਿਲ ਜਾਣ ਤੇ ਮੇਰੀ ਗਰੀਬੀ ਦੂਰ ਹੋ ਜਾਏ, ਮੈਂ ਨਾਮ ਲਵਾਂ ਔਰੰਗਜ਼ੇਬ ਕੋ। ਮਹਾਰਾਜ ਉਹਦੇ ਪੋਤੇ ਕੋਲ ਜਾ ਕੇ ਗਏ, ਆਪਣੀ ਅੰਗੂਠੀ ਦਿੱਤੀ ਹੈ, ਨਾਲ ਇੱਕ ਦੁਸ਼ਾਲਾ ਦਿੱਤਾ ਹੈ, ਜਾ ਪੁੱਤ ਬਾਜ਼ਾਰ ਵਿੱਚੋਂ ਮਠਿਆਈ ਖਰੀਦ ਕੇ ਲੈ ਕੇ ਆਓ, ਤੇ ਜੇ ਕੋਈ ਪੁੱਛੇ ਤਾਂ ਦੱਸਣਾ ਹੈ ਕਿ ਸਿੱਖਾਂ ਦੇ 9ਵੇਂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਭੇਜਿਆ ਹੈ।
ਤੇ ਸਭ ਤੋਂ ਪਹਿਲਾਂ ਜਾ ਕੇ ਆਪਣੇ ਬਾਪੂ ਨੂੰ ਨਾਲ ਲੈ ਲਾ, ਫਿਰ ਮਠਿਆਈ ਲੈਣ ਜਾਣਾ ਤੇ ਸਭ ਤੋਂ ਪਹਿਲਾਂ ਜਾ ਕੇ ਉਹਨੂੰ ਦੱਸੀ। ਜਾ ਕੇ ਬਾਪੂ ਨੂੰ ਕਹਿੰਦਾ, ਬਾਪੂ ਆ ਇੱਕ ਅੰਗੂਠੀ ਤੇ ਆ ਦੁਸ਼ਾਲਾ ਮੇਰੇ ਕੋਲ ਆਇਆ ਏ। ਤੇ ਬਾਪੂ ਖੁਸ਼ ਹੋ ਗਿਆ, ਓਏ ਪੁੱਤਰਾ ਇਹ ਅੰਗੂਠੀ ਕਿਹਦੀ ਹੈ, ਇੰਨਾ ਸੋਹਣਾ ਦੁਸ਼ਾਲਾ ਕਿਹਦਾ ਏ, ਇਹ ਕਿੱਥੋਂ ਲੈ ਕੇ ਆਇਆ ਏ। ਕਹਿਣ ਲੱਗਾ, ਬਾਪੂ ਇੱਕ ਕੋਈ ਫਕੀਰ ਮੇਰੇ ਕੋਲ ਆਇਆ ਏ ਤੇ ਕਹਿੰਦਾ ਜਾ ਕੇ ਬਾਜ਼ਾਰ ਵਿੱਚੋਂ ਮਠਿਆਈ ਖਰੀਦ ਕੇ ਲੈ ਕੇ ਆ, ਤੇ ਨਾ ਉਹਨੇ ਦੱਸਿਆ ਕਿ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ। ਜਦੋਂ ਸੁਣਿਆ ਤੇਗ ਬਹਾਦਰ ਸਿੱਖਾਂ ਦੇ ਨੌਵੇਂ ਗੁਰੂ, ਕਹਿੰਦੇ ਜਿਹਨੂੰ ਮੈਂ ਯਾਦ ਕਰਦਾ ਸੀ, ਅਰਦਾਸਾਂ ਕਰਦਾ ਸੀ ਮੇਰੀ ਗਰੀਬੀ ਨਿਕਲ ਜਾਵੇ, ਉੱਥੇ ਪਹੁੰਚ ਗਏ। ਚੱਲ ਬਾਬਾ ਛੇਤੀ ਚੱਲ। ਕਹਿਣ ਲੱਗੇ, ਤੂੰ ਮਠਿਆਈ ਜਾ ਕੇ ਖਰੀਦ ਤੇ ਮੈਂ ਕੋਤਵਾਲ ਥਾਣੇ ਵਿੱਚ ਜਾ ਕੇ ਤਲਾਹ ਦੇ ਦਿੰਦਾ। ਉਹ ਮਠਿਆਈ ਖਰੀਦਣ ਗਿਆ ਛੋਟਾ ਜਿਹਾ ਬੱਚਾ, ਤੇ ਉਹਦੇ ਬਾਪੂ ਨੇ ਜਾ ਕੇ ਕੋਤਵਾਲ ਥਾਣੇ ਵਿੱਚ ਜਾ ਕੇ ਸੁਨੇਹਾ ਦੇ ਦਿੱਤਾ ਜੀ, ਸਿੱਖਾਂ ਦੇ ਨੌਵੇਂ ਗੁਰੂ ਨੇ ਜਿਨ੍ਹਾਂ ਨੂੰ ਤੁਸੀਂ ਲੱਭ ਰਹੇ ਹੋ ਉਹ ਸਾਡੇ ਕੋਲ ਨੇ, ਫੜ ਕੇ ਲੈ ਗਏ ਨੇ ਮਹਾਰਾਜ ਜੀ ਨੂੰ, ਫੌਜ ਭੇਜੀ ਹੈ ਗ੍ਰਿਫਤਾਰ ਕਰਕੇ ਲੈ ਗਏ। ਔਰੰਗਜ਼ੇਬ ਦੀ ਕਚਹਿਰੀ ਲੱਗੀ ਹੈ, ਸਭ ਤੋਂ ਵੱਡਾ ਮੌਲਵੀ ਸੱਦਿਆ ਗਿਆ ਹੈ, ਵਾਹਿਗੁਰੂ ਉਹਨੇ ਸਵਾਲ ਰੱਖੇ ਨੇ ਤੇ ਜੀ ਸਾਡੇ ਧਰਮ ਵਿੱਚ ਆ ਜਾਓ, ਅਸੀਂ ਸਾਰੇ ਤੁਹਾਨੂੰ ਫਕੀਰ ਮੰਨਾਂਗੇ, ਆਪਣਾ ਸਭ ਤੋਂ ਵੱਡਾ ਫਕੀਰ ਤੁਹਾਨੂੰ ਮੰਨਾਂਗੇ, ਦੁਨੀਆਂ ਵਿੱਚ ਤੁਹਾਡੀ ਜੈ ਜੈਕਾਰ ਹੋਏਗੀ, ਤੁਹਾਡਾ ਬੜਾ ਆਦਰ ਸਤਿਕਾਰ ਮਾਣ ਕੀਤਾ ਜਾਏਗਾ। ਮਹਾਰਾਜ ਕਹਿੰਦੇ, ਸਾਨੂੰ ਨਹੀਂ ਮਨਜ਼ੂਰ ਜੀ, ਕਰਾਮਾਤ ਵਿਖਾਓ। ਮਹਾਰਾਜ ਕਹਿਣ ਲੱਗੇ, ਕਰਾਮਾਤ ਕਹਿਰ ਦਾ ਨਾਂ, ਸਿੱਖਾਂ ਵਿੱਚ ਕਰਾਮਾਤ ਨੂੰ ਵਿਖਾਉਂਦੇ। ਗੁੱਸੇ ਵਿੱਚ ਇੱਕਦਮ ਆ ਗਏ, ਸਾਡੀ ਕੋਈ ਸ਼ਰਤ ਨਹੀਂ ਮੰਨਦਾ, ਕਹਿੰਦੇ ਜੇ ਨਹੀਂ ਕੁਝ ਕਰਨਾ ਤੇ ਮਰਨ ਵਾਸਤੇ ਤਿਆਰ ਹੋ ਜਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ, ਇਹ ਸਾਨੂੰ ਮਨਜ਼ੂਰ ਹੈ, ਸਮਾਂ ਨਿਸ਼ਚਿਤ ਕੀਤਾ ਗਿਆ, ਪਿੰਜਰੇ ਵਿੱਚ ਬੰਦ ਕੀਤਾ ਗਿਆ। ਪਹਿਲਾਂ ਨਾਲ ਦੇ ਸਿੰਘ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ, ਭਾਈ ਮਤੀ ਦਾਸ ਜੀ ਨੂੰ ਪੁੱਛਦੇ ਨੇ, ਸਿੱਖਾ ਅਸੀਂ ਤੈਨੂੰ ਸ਼ਹੀਦ ਕਰਨ ਲੱਗੇ ਹਾਂ, ਤੇਰੀ ਆਖਰੀ ਖੁਆਇਸ਼ ਕੀ ਹੈ? ਕਹਿਣ ਲੱਗੇ ਜੀ, ਸ਼ਹੀਦ ਤੁਸੀਂ ਕਰ ਦੇਣਾ ਹੈ, ਪਰ ਜਿੰਨਾ ਚਿਰ ਮੈਂ ਸ਼ਹੀਦ ਹੋਵਾਂ ਆਪਣੇ ਗੁਰੂ ਦੇ ਦਰਸ਼ਨ ਕਰਦਾ ਰਿਹਾ, ਆਪਣੇ ਗੁਰੂ ਦੇ ਦਰਸ਼ਨ ਕਰਦਾ ਰਿਹਾ। ਕਹਿਣ ਲੱਗੇ, ਕੀ ਮਤਲਬ ਹੈ? ਕਹਿੰਦੇ ਮਤਲਬ ਇਹਦਾ ਇਹ ਹੈ, ਜਦ ਚੱਲੇ ਸੀਸ ਤੇ ਆਰਾ ਜਦ ਚੱਲੇ ਸੀਸ ਤੇ ਆਰਾ ਮੇਰਾ ਮੁੱਖ ਗੁਰ ਪਿੰਜਰੇ ਵੱਲ ਹੋਵੇ, ਮੇਰਾ ਮੁੱਖ ਗੁਰ ਪਿੰਜਰੇ ਵੱਲ ਹੋਵੇ, ਜਦ ਚੱਲੇ ਸੀਸ ਤੇ ਆਰਾ ਮੇਰਾ ਮੁੱਖ ਗੁਰ ਪਿੰਜਰੇ ਵੱਲ ਹੋਵੇ। ਕਹਿੰਦੇ ਨੇ, ਜਦੋਂ ਆਰਾ ਚੱਲੇ ਤੇ ਮੇਰਾ ਮੁੱਖ ਹੈ ਜਿਹੜਾ ਸਤਿਗੁਰ ਦੇ ਦਰਸ਼ਨ ਕਰਦਾ ਰਹੇ। ਫਿਰ ਇਸੇ ਤਰ੍ਹਾਂ ਗੁਰਮੁਖੋ ਤਿੰਨਾਂ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ, ਆਰੇ ਨਾਲ ਚੀਰ ਕੇ ਰੂਹ ਵਿੱਚ ਲਵੇਟ ਗਏ ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਫਿਰ ਕਹਿੰਦੇ ਨੇ, ਇੱਕ ਖੁੱਲੇ ਚੌਂਕ ਦੇ ਵਿੱਚ ਸਾਰੇ ਨੂੰ ਆਖਿਆ ਜੀ, ਕਿ ਅੱਜ ਤੋਂ ਗਾਂ ਕੋਈ ਬਗਾਵਤ ਨਾ ਕਰੇ, ਖੁੱਲੇ ਚੌਂਕ ਵਿੱਚ ਲੈ ਕੇ ਆਓ, ਸਿੱਖਾਂ ਦੇ ਨੌਵੇਂ ਗੁਰੂ ਨੂੰ ਅਸੀਂ ਸ਼ਹੀਦ ਕਰਨੇ ਤੇ ਸਾਰਿਆਂ ਨੂੰ ਸੁਨੇਹਾ ਦੇ ਦਿਓ ਕਿ ਆਣ ਕੇ ਵੇਖਣ।
ਤੇ ਮਹਾਰਾਜ ਨੂੰ ਪਤਾ ਸੀ ਕਿ ਸਾਡੀ ਸ਼ਹੀਦੀ ਹੋ ਜਾਣੀ ਹੈ। 52 ਸਲੋਕ, 5 ਪੈਸੇ ਨਾਰੀਅਲ, ਗੁਰਗੱਦੀ ਦੀ ਰਸਮ ਸੀ ਜਿਹੜੀ ਸਮੱਗਰੀ ਸੀ ਭਾਈ ਜੈਤੇ ਕੋਲੋਂ ਆਨੰਦਪੁਰ ਸਾਹਿਬ ਭੇਜ ਦਿੱਤੀ ਹੈ ਕਿ ਸਿੱਖਾਂ ਦੇ ਆਉਣ ਵਾਲੇ ਗੁਰੂ ਬਾਲ ਗੋਬਿੰਦ ਰਾਏ ਹੋਣਗੇ। ਬਾਲ ਗੋਬਿੰਦ ਰਾਏ ਪੁੱਛਦੇ ਨੇ ਜੈਤੇ ਆ ਕੀ ਸੁਨੇਹਾ ਹੈ ਉੱਥੋਂ ਦਾ, ਕੀ ਮਾਹੌਲ ਹੈ ਉੱਥੋਂ ਦਾ। ਤੇ ਭਾਈ ਜੈਤੇ ਦੱਸਦੇ ਨੇ, ਭਾਈ ਜੈਤਾ ਜੀ ਦੱਸਦੇ ਨੇ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋ ਜਾਣੀ ਹੈ। ਮਹਾਰਾਜ ਨੇ ਕਹਿਤਾ ਅਸੀਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਤੇ ਸ਼ਹੀਦੀ ਏਦਾਂ ਹੋਣੀ ਕਿ ਉਹਨਾਂ ਕਹਿੰਦੇ ਉਹ ਕਹਿੰਦੇ ਨੇ ਕਿ ਜਿਹੜਾ ਧੜ ਹੈ ਜਿਹੜਾ ਸੀਸ ਹੈ ਧੜ ਨਾਲੋਂ ਅਲੱਗ ਕਰ ਦੇਣਾ ਹੈ। ਤੇ ਨਾਲੇ ਉਹਨਾਂ ਨੇ ਇਹ ਲਲਕਾਰਾ ਮਾਰਿਆ ਹੈ ਕਿ ਧੜ ਤੇ ਸੀਸ ਇੱਥੇ ਰੁਲਦਾ ਰਹੇਗਾ, ਕੋਈ ਚੁੱਕਣ ਵਾਲਾ ਨਹੀਂ ਹੈ, ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗ ਜਾਏਗਾ, ਕੋਈ ਬਗਾਵਤ ਨਹੀਂ ਕਰੇਗਾ। ਬਾਲ ਗੋਬਿੰਦ ਰਾਏ ਕਹਿਣ ਲੱਗੇ ਨਹੀਂ ਨਹੀਂ ਏਦਾਂ ਨਹੀਂ ਹੋਣਾ, ਇਹ ਪਾਤਸ਼ਾਹ ਦਾ ਸੀਸ ਤੇ ਧੜ ਨਹੀਂ ਰੁਲ ਦੇਣਾ, ਹੈ ਕੋਈ ਸੂਰਮ ਉੱਠੇ। ਭਾਈ ਜੈਤਾ ਜੀ ਕਹਿਣ ਲੱਗੇ ਜੀ ਸੇਵਾ ਮੈਨੂੰ ਸੌਂਪ ਦਿਓ, ਮੈਂ ਕਰਾਂਗਾ। ਮਹਾਰਾਜ ਕਹਿਣ ਲੱਗੇ ਬਾਲ ਗੋਬਿੰਦ ਰਾਏ ਜਾ ਜੈਤੇ ਆ, ਗੁਰੂ ਤੇਰੇ ਅੰਗ ਸੰਗ ਰਹੇਗਾ, ਤੂੰ ਸਮਝਣਾ ਹੈ ਗੁਰ ਮੇਰੇ ਸੰਗ ਸਦਾ ਹੈ ਨਾਲ, ਇਹ ਸਮਝ ਕੇ ਚੱਲੀ, ਮਹਾਰਾਜ ਤੇਰੇ ਅੰਗ ਸੰਗ ਰਹਿਣਗੇ। ਭਾਈ ਜੈਤਾ ਜੀ ਗਏ ਨੇ, ਭਾਈ ਕਲਿਆਣਾ ਜੀ ਦੀ ਇਹਨਾਂ ਤੋਂ ਵੱਡੇ ਵਡੇਰੇ ਸੀ ਜਿਹੜੇ ਭਾਈ ਜੈਤਾ ਜੀ ਦੇ, ਉਹਦੀ ਧਰਮਸ਼ਾਲਾ ਵਿੱਚ ਬੈਠ ਕੇ ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਸਾਹਿਬ ਹੈ ਨਾ, ਉਹ ਭਾਈ ਕਲਿਆਣਾ ਜੀ ਧਰਮਸ਼ਾਲਾ ਸੀ, ਉੱਥੇ ਬਹਿ ਕੇ ਵਿਉਂਤ ਬਣਾ ਰਹੇ ਨੇ ਕਿ ਕਿੱਦਾਂ ਇਹ ਜਿਹੜਾ ਸੀਸ ਕਿੱਦਾਂ ਚੁੱਕਿਆ ਜਾਏ। ਕੋਈ ਕਹਿ ਰਿਹਾ ਜੀ ਇੱਦਾਂ ਕਰਿਓ, ਆਪਾਂ ਇੱਦਾਂ ਕਰ ਲਾਂਗੇ, ਇੱਦਾਂ ਕਰ ਲਾਂਗੇ। ਭਾਈ ਜੈਤੇ ਜੀ ਦੇ ਜਿਹੜੇ ਪਿਤਾ ਸੀ ਨਾ ਭਾਈ ਸਦਾਨੰਦ, ਉਹ ਬੋਲੇ ਜੀ ਇੱਕ ਬੇਨਤੀ ਮੈਂ ਕਰਦਾ ਹਾਂ। ਜੀ ਕਿਹੜੀ ਬੇਨਤੀ, ਸੁਣੋਗੇ? ਹਾਂ ਸੁਣਾਂਗੇ, ਸਾਰੇ ਕਿਤੇ ਸੁਣਾਂਗੇ। ਕਹਿੰਦੇ ਜੈਤਾ ਤੇਰੇ ਕੋਲ ਨਹੀਂ ਸੁਣੀ ਜਾਣੀ, ਨਾ ਤੁਸੀਂ ਦੱਸੋ ਤੇ ਸਹੀ, ਮੈਂ ਸੁਣਾਂਗਾ। ਕਹਿਣ ਲੱਗੇ ਜੈਤਾ ਜੇ ਏਦਾਂ ਹੋਏ ਮੇਰਾ ਜਿਹੜਾ ਸਿਰ ਹੈ ਨਾ ਇਹ ਧੜ ਨਾਲੋਂ ਯੁੱਧਾ ਕਰਕੇ ਉੱਥੇ ਤੂੰ ਰੱਖ ਆਏ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਜਿਹੜਾ ਤੂੰ ਚੁੱਕ ਕੇ ਲੈ ਆਵੇਂ ਤੇ ਇਹ ਠੀਕ ਨਹੀਂ ਰਹੇਗਾ, ਨਾਲੇ ਉਹਨਾਂ ਨੂੰ ਭੁਲੇਖਾ ਪੈ ਜਾਣਾ ਹੈ, ਨਾਲੇ ਕਿਸੇ ਨੇ ਬਗਾਵਤ ਨਹੀਂ ਕਰਨੀ, ਕਿਸੇ ਨੇ ਆਪਣਾ ਪਿੱਛਾ ਹੀ ਨਹੀਂ ਕਰਨਾ ਕਿ ਸੀਸ ਤੇ ਉੱਥੇ ਪਿਆ ਹੈ, ਤੇ ਨਾਲੇ ਇਹ ਜ਼ਿੰਦਗੀ ਵੀ ਮੇਰੀ ਰੱਬ ਦੇ ਲੇਖੇ ਲੱਗ ਜਾਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੈਤਾ ਕਹਿੰਦਾ ਜੀ, ਜੈਤਾ ਕਹਿੰਦਾ ਨਾ ਪਿਤਾ, ਆਪਣੇ ਪਿਤਾ ਦਾ ਮੈਂ ਸੀਸ ਵੱਡਾਂਗਾ, ਔਖੀ ਬਾਤ ਹੈ। ਭਾਈ ਸਦਾਨੰਦ ਜੀ ਕਹਿੰਦੇ ਨਹੀਂ ਨਹੀਂ ਇਹ ਤੈਨੂੰ ਕਰਨਾ ਹੀ ਪੈਣਾ ਹੈ। ਸਿਰ ਮੇਰਾ ਲੈ ਜਾ ਪੁੱਤਰਾ, ਸਿਰ ਮੇਰਾ ਲੈ ਜਾ ਪੁੱਤਰਾ ਧੜ ਤੋਂ ਤਾਰ ਕੇ, ਸਿਰ ਮੇਰਾ ਲੈ ਜਾ ਪੁੱਤਰਾ ਧੜ ਤੋਂ ਤਾਰ ਕੇ, ਸਿਰ ਮੇਰਾ ਲੈ ਜਾ ਪੁੱਤਰਾ ਧੜ ਤੋਂ ਤਾਰ ਕੇ, ਸਿਰ ਮੇਰਾ ਲੈ ਜਾ ਪੁੱਤਰਾ ਧੜ ਤੋਂ ਤਾਰ ਕੇ, ਸਿਰ ਮੇਰਾ ਲੈ ਜਾ ਪੁੱਤਰਾ ਧੜ ਤੋਂ ਭਾਈ ਸਦਾਨੰਦ ਜੀ ਕਹਿੰਦੇ ਨੇ ਕਿ ਮੇਰਾ ਸਿਰ ਤੂੰ ਲੈ ਜਾ ਮਹਾਰਾਜ ਦੇ ਧੋਕੇ ਲੈ ਕੇ ਆ। ਭਾਈ ਜੈਤਾ ਕਹਿੰਦੇ ਨਾ ਨਾ ਪਿਤਾ ਜੀ ਇੱਦਾਂ ਨਹੀਂ, ਬੜੀ ਔਖੀ ਗੱਲ ਹੈ ਪਿਤਾ ਜੀ, ਤੁਹਾਡੀ ਗੋਦੀ ਵਿੱਚ ਬਹਿ ਕੇ ਮੈਂ ਖੇਡਿਆ, ਤੁਹਾਡੀ ਉਂਗਲ ਫੜ ਕੇ ਮੈਂ ਤੁਰਨਾ ਸਿੱਖਿਆ, ਅੱਜ ਕੀ ਅੱਜ ਇੱਕ ਪੁੱਤਰ ਆਪਣੇ ਪਿਤਾ ਦਾ ਸੀਸ ਵੱਢੇਗਾ, ਸਿਰ ਵੱਢੇਗਾ, ਮੇਰੇ ਕੋਲ ਨਹੀਂ ਹੋਣਾ ਇਹ ਹੱਥਾਂ ਦੇ ਨਾਲ, ਮੇਰੇ ਕੋਲ ਨਹੀਂ ਤਲਵਾਰ ਚੱਲਣੀ ਇਸ ਕੰਮ ਵਾਸਤੇ,
दुश्मना दे आऊ मैं बहुत ला सकता है पर अपने पिता दे अपने रब वर्गे पिता दे मैं नहीं तलवार चला सकता औखा है ना पिता कथा विचार करदे एक नी अनेक प्रकार भुला गलतिया कर गए सतगुरु और सतगुरु की संगत बख्शन योग है गुरमुख बख्श देना आप जी नू पता है कि आप जी नगर के शहीद भाई मेजर सिंह जी उन्होंने सपुत्र भाई गुरप्रीत सिंह जी भाई कुलदीप सिंह जी भाई अजयपाल सिंह जिन्होंने पिंड मियां विंड विखे गुरमत विद्यालय खोलिया है तो उसके मुख सेवादार आप जी के नगर के किड्डा भागा वाला ताडा नगर है कि साढ़े पिंड नू किन्ने भाग लाए ने आप जी के नगर के बाबा अमरजीत सिंह जी बाला जी जो उस विद्यालय नू चला रहे ने ते संगत दे जोड़े झाड़न वास्ते ओ ए जत्था है जड़ा उत्थों आया है आप जी ने सेवा प्रवान करनी है गुरमुखो होइयां अनेक भुलां दी खिमा करनी सतगुरु और सतगुरु दी संगत बख्शण योग है अरदास करनी सच्चे पातशाह इन्हां बच्चों के सिर ते मेहर भरिया हथ रख के इसे तरह सेवा लेंदे रहना काम क्रोध लोभ मोह हंकार तो बचा के रखना मन मत का नाश गुरमत का प्रकाश बाणी और बाणी नाल जोड़ के रखना आओ जी वाहिगुरु जी का खालसा वाहिगुरु जी की फतेह।